अस्सलाम वालेकुम व्यूअर्स, उम्मीद है आप लोग खैर खैरियत से होंगे और सब कुछ फिट फाट होएगा। आज है संडे, संडे मॉर्निंग, और कितनी मॉर्निंग, सुबह के इस टाइम 5 बज रहे हैं और हम उठे हुए हैं। हम कहाँ जा रहे हैं? शाहपुर मंडी जा रहे हैं, शाहपुर कांजरा, और कुछ बकरे शकरे गायें वगैरह लेने दिया, देखने कि अभी क्या हिसाब किताब चल रहा है मंडी में। साथ बाबा साहब हैं, साथ शजील साहब हैं, तो अभी जाते हैं देखते हैं रेट शेट्स क्या हैं। और 3 से इन्होंने उठाया, तो बस करते हैं, जाते हैं। अब उठ जो गए हैं तो जाके आपको दिखाते हैं। जाने के लिए हमने वॉशरूम वाली चप्पल पहन ली है, अपनी चप्पल रख दी है कि ख़राब ना हो। और ये फ्लैश क्यों ऑन हो गई है, आई डोंट नो, मैंने तो नहीं की। तो अब जाते हैं, सामान दिखा दें, मंडी जाने की तैयारी कर रहे हैं। क्या बात है, एडा कदी तुम पेपर की तैयारी की थी होए ना। तो जी, ताज़ा तरीन अपडेट्स ये हैं कि ये बाबा शजील और बाबा के एक फ्रेंड की मिली भगत थी कि हमने सुबह 5 बजे मंडी जाना है। तो बाबा तो उठे हुए थे, शजील साहब सोते हुए थे, तो बाबा ने मुझे कहा कि जाना है, तो मैंने कहा चलें। लेकिन अब बाबा का दोस्त भी फ़ोन नहीं उठा रहा, बाबा के सब प्रैंक हो गया। बाबा उठने सोच रहे कि यार मैं क्यों उठे हुआ अभी आ जाती कॉल होती फिर उठा हुआ था। शजील साहब गाड़ी चला रहे हैं एज़ यूजल, ये हमारे ड्राइवर हैं साहब, ड्राइवर साहब हैं, और हम साहब लोग यू नो आराम से बैठे हुए हैं, सफ़र इंजॉय करते हैं। जब हम ठोकर पहुंच गए हैं, मंडी आने का नाम भी नहीं ले रहे, अब के निकले हुए हैं और धूप भी निकल आई है। हमने तो सोचा था कि ठंडे ठंडे जाएंगे, धूप नहीं होगी, अभी धूप लग रही है तो बाद में क्या होगा। और दूसरी जगह बाबा अपनी नींद पूरी कर रहे हैं, जो पौना घंटा मेरे रास्ते में लगा बाबा ने अपनी नींद पूरी कर रहे हैं, क्योंकि सारी रात कोई नहीं सोते हुए, जगराते ही चल रहे थे सारे। जी साहब सोए थे, मैं भी थोड़ी देर सो गया था, बाबा तो आप कितने बजे सोए थे? हाँ, मैं भी शजील के साथ ही सोया था। तो 12 बजे तो सो गए, पता नहीं तुझे, बस तुझे पता ही नहीं था तू पड़ा कहाँ पे। संडे मॉर्निंग, ये तो आज तो देर तक सोना चाहिए था, तो आज जल्दी उठ गए हैं। तो बाबा साहब तो सोए ही नहीं हुए, बाकी अभी रास्ता खत्म ही नहीं होने का, नाम ले रहा मंडी जाएंगे तो कुछ सीन है, ये सानू लगता पता भी नहीं। तो ये शाहपुर कांजरा मंडी आ गई है, अब चलते हैं अंदर को, लबो जी शशि साहब। हां मजीद हो गई भाई, हां खुश हां, लबो टॉप पार्किंग, ये बाड़ी खड़ी है ले लो, ये तो ऑस्ट्रेलियन है भाई, ऑस्ट्रेलियन गए ले, तेरे तो बड़ा जानवर ले के की करना, छोटा जानवर ले। ये तो सारी खाली बड़ी हुई है, इधर देख लो उधर देख लो, सारा वेला पिया हुआ काम, ये तो जानवर ही कोई नहीं। नहीं होगा, मैं पर्ची का दिया जी साहब। क्या बात, देख ले तेरे वजन से नहीं गिरा, पक्के काम हुए हुए हैं। Thank you.
ਜੀ ਬੜੇ ਵਲੌਗਰ ਆਏ ਹੋਏ ਨੇ, 10-10, 12-12 ਹਰ ਬੰਦਾ ਫੋਨ ਚੁੱਕ ਕੇ ਖੜਾ ਹੋਇਆ ਇੱਥੇ, ਤੇ ਬੰਦੇ ਨੂੰ ਆਪ ਸ਼ਰਮ ਆਉਂਦੀ ਬਣਾਉਂਦੇ ਹੋਏ। ਰਿਵਿਊ ਚੱਲ ਰਹੇ, ਕਾਰ ਰਿਵਿਊ ਬਾਈ ਜਾਨ, ਇਹਦਾ ਮੰਗਦੇ ਪਏ ਨੇ 8 ਲੱਖ, ਇਹਦਾ ਮੰਗਦੇ ਪਏ ਨੇ 20 ਲੱਖ, ਉਹਦਾ ਮੰਗਦੇ ਪਏ ਨੇ 12 ਲੱਖ। ਅਸੀਂ ਚੱਲਦੇ ਹਾਂ, ਡਰਦਾ ਇਹ ਮਾਸ਼ਾਅੱਲਾ ਸਾਰੇ ਹੀ ਬੜੇ ਜਾਨਵਰ ਆ ਯਹਾਂ ਪੇ, ਲੇਕਿਨ ਰੇਟਸ ਬਹੁਤ ਹਾਈ ਚੱਲ ਰਹੇ ਹੈ। ਇਸਕਾ ਮੇਰਾ 6-7 ਲੱਖ ਰੁਪਏ ਮੰਗ ਲਏ, ਸਭ ਕੁਛ ਧੱਕੋ ਜੀ। ਇੱਥੇ ਤਾਂ ਰਾਤ ਮੇਰਾ ਕੋਈ ਨਹੀਂ ਸੁੱਤਾ ਹੋਇਆ, ਸਾਰੇ 8-10 ਲੱਖ ਰੁਪਏ ਮੰਗਦੇ ਪਏ। ਹਾਂ ਜੀ, ਤੁਸੀਂ ਕਿੰਨੇ ਦੇ ਹੋ ਬੋਸ? ਭਾਅ ਜੀ ਸਾਰਾ ਕੁਛ ਛੱਡੋ, ਇਹ ਜਾਨਵਰ ਕਿੰਨੇ ਦਾ ਦੇਣਾ? ਲਓ ਜੀ ਦੰਦ ਚੈੱਕ ਕਰ ਲਓ, ਇਹ ਕੀ ਹੈ ਇਹ ਵਾਲਾ ਜਾਨਵਰ? ਪਰ ਇੱਕ ਵੋ ਜੋ ਸਾਹਮਣੇ ਖੜਾ ਹੈ, ਇਹ ਜੋ ਜਿਸਕੇ ਫੇਸ ਪੇ ਥੋੜਾ ਸਾ ਨਿਸ਼ਾਨ ਹੈ, ਇਹ ਦੋ ਹੈ, ਦੋਨੋਂ ਦਾ 30 ਲਗਾਇਆ, ਉਹ ਇੱਕ ਦਾ ਇਸ ਤੋਂ ਜ਼ਿਆਦਾ ਮੰਗ ਰਿਹਾ। ਅਨਲੋਡਿੰਗ ਹੋ ਰਹੀ ਆ ਬਾਜੀ, ਦਾਲ ਆਣ ਗਏ ਨੇ ਕਿ ਬਾਈ ਕੋਈ ਸੌਦਾ ਬਣ ਜਾਏ। ਕਿੱਥੇ ਗਏ ਬਾਈ? ਆ ਬਾਜੀ ਪਿੱਛੋਂ ਪਿੱਛੇ ਹੋਈ ਜਾ ਰਹੇ ਨੇ, ਉਹ ਖੜੇ ਨੇ ਆਪਣੇ ਮਾਲਕ ਨੂੰ, ਤੇ ਚੱਲ ਤੂੰ ਮੇਰੇ ਨਾਲ, ਤੈਨੂੰ ਮੈਂ ਪੱਠੇ ਖਵਾਵਾਂਗਾ, ਤੈਨੂੰ ਮੈਂ ਪੱਠੇ ਖਵਾਵਾਂਗਾ, ਵਾਂਡਾ ਵੀ ਖਵਾਵਾਂਗਾ, ਤੂੰ ਇਹ ਮਟਨ ਖਿਲਾਏਂਗੇ, ਚੱਲ ਪਿੱਛੇ ਹੋ ਜਾ, ਤੇਰਾ ਮਟਨ ਮੈਂ ਆਪ ਖਾਵਾਂਗਾ, ਤੂੰ ਦੱਸ ਤੂੰ ਹੈ ਕਿੰਨੇ ਦਾ? ਪਾਣੀ ਪੀਏਗਾ ਫਿਰ ਤਗੜਾ ਲੱਗੇਗਾ, ਫਿਰ ਤੇਰਾ ਰੇਟ ਲੱਗਣਾ ਕੋਈ, ਇੰਜ ਨਹੀਂ ਲੱਗਣਾ। ਤੁਸੀਂ ਪਾਣੀ ਪੀ ਲੈ, ਅਸਾਂ ਲੱਭ ਰਹੇ ਹਾਂ ਜੋੜੀ ਵੱਛਿਆਂ ਦੀ, ਔਰ ਜੋ ਮੈਨੇ ਅਭੀ ਆਪਕੋ ਦਿਖਾਇਆ ਜੋ ਕਿ ਪਾਣੀ ਪਿਲਾਇਆ ਜਾ ਰਹਾ ਥਾ, ਇਹ ਜੋ ਵੱਖੀਆਂ ਨਿਕਲੀ ਹੋਤੀ ਹੈ ਨਾ, ਉਸਕੋ ਭਰਨੇ ਕੇ ਲੀਏ ਪਾਣੀ ਪਿਲਾਤੇ ਹੈ, ਸਾਥ ਪਹਿਲੇ ਤੂੜੀ ਜ਼ਬਰਦਸਤੀ ਖਿਲਾਤੇ ਹੈ, ਫਿਰ ਪਾਣੀ ਪਿਲਾਤੇ ਹੈ, ਫਿਰ ਪਾਣੀ ਪਿਲਾਤੇ ਹੈ ਤਾਂ ਕਿ ਬੱਚਾ ਯੂੰ ਮੋਟਾ ਮੋਟਾ ਲੱਗੇ, ਦੂਸਰੇ ਮੰਮੀ ਡੈਡੀ ਬੱਚੇ ਕੋ ਦੇਖਣ ਵਿੱਚ ਲੱਗੇ, ਵੱਖੀਆਂ ਨਿਕਲੀ ਹੋਈ ਸਹੀ ਹੋਤੀ ਹੈ, ਇਸਕਾ ਮਤਲਬ ਬੱਚਾ ਵੀ ਆਪਣੇ ਅਸਲ ਵਜ਼ਨ ਮੇ ਹੈ। ਇਹ ਦੋ ਬੱਚੇ ਹੈ, ਦੋਨੋਂ ਸਾਥ ਸਾਥ ਖੜੇ, ਬਲੈਕ ਵਾਲੇ, ਇਹ ਹਮ ਇਸਕਾ ਰੇਟ ਲਗਾ ਰਹੇ ਹੈ, ਔਰ ਦੋ ਲੈਣੇ ਹੈ, ਇੱਕ ਹਮਨੇ ਲੈਣਾ ਹੈ, ਇੱਕ ਕਿਸੀ ਨੇ ਲੈਣਾ ਹੈ। ਜੈਸਾ ਕਿ ਐਜ਼ ਯੂਜਲ ਇਹਨਾਂ ਨੇ ਜੋੜੀ ਦਾ 7 ਲੱਖ ਰੁਪਇਆ ਮੰਗ ਲਿਆ, ਪਰ ਬਾਬਾ ਨੇ ਜੋੜੀ ਦਾ ਲਗਾਉਣਾ 3-3.5 ਲੱਖ ਰੁਪਇਆ। ਮੈਂ ਬਾਬਾ ਜੀ ਸੇ ਪੁੱਛਾ ਕੋਈ ਨਹੀਂ ਥਾ ਕਿ ਆਪਨੇ ਕੀ ਰੇਟ ਲਗਾਉਣਾ, ਲੇਕਿਨ ਬਾਬਾ ਨੇ 3.5 ਲੱਖ ਰੁਪਇਆ ਲਗਾਇਆ, ਉਹ ਕਹਿੰਦਾ ਮੈਂ 5 ਦੇ ਵੀ ਨਹੀਂ ਦੇਣੇ। ਮਜ਼ੇਦਾਰ ਸੀ, ਪਾਣੀ ਪਿਲਾ ਕੇ ਪੇਟ ਭਰ ਗਿਆ। ਲੈ ਲੈ ਕੁਛ ਹੋਏ,
ਲੈ ਲੈ ਬਾਬੇ ਧੁੱਪ ਤੇਜ਼ ਹੋਈ ਜਾ ਰਹੀ ਹੈ। ਮੈਂ ਬੱਚੋ ਸੇ ਸਿਰਫ ਏਕ ਚੀਜ਼ ਕਹਿਣਾ ਚਾਹਤਾ ਹੂੰ, ਜੇ ਤੈਨੂੰ ਪਸੰਦ ਨਹੀਂ ਜਾ ਚਿਲ ਕਰ ਪਤਲੋ। ਜੇ ਖੋਣ ਦੀ ਗੱਲ ਹੋਈ ਤੇਰਾ ਤੇ ਖੋ ਹੀ ਲਾਂਗੇ, ਵਪਾਰੀਆਂ ਤੋਂ ਖੋ ਹੀ ਲਾਂਗੇ। ਜੇ ਤੈਨੂੰ ਪਸੰਦ ਨਹੀਂ ਜਾ ਚਿਲ ਕਰ ਲਾ ਪਤਲੋ। ਫੋਨ ਆ ਰਿਹਾ ਕਿਸੇ ਦਾ, ਭਾਜੀ ਬੱਚੇ ਬੜੇ ਚੌਕਸ ਚੱਲ ਰਹੇ ਸਨ। ਦੋ ਸਵਾ ਦੋ ਲੱਖ ਰੁਪਇਆ ਕਿਸੇ ਦੀ ਸਮਝ 'ਚ ਨਹੀਂ ਸੀ ਆ ਰਿਹਾ ਇੱਕ ਬੱਚੇ ਦਾ। ਮਤਲਬ ਵੀ ਹਮੇ ਜੋ ਲਾਸ਼ ਜੋੜੀ ਦੇਖੀ ਤੋ ਉਸਕਾ ਫੋਰ ਲਗਾ ਦੀਆ। 2 ਲੱਖ ਰੁਪਇਆ ਬੜਾ ਹੋਤਾ ਬੱਚੇ ਕੇ ਹਿਸਾਬ ਸੇ ਲਗਾਨਾ ਥਾ, ਤੋ ਬੰਬਕਰਮ ਵਾਲੀ ਸਾਈਡ ਪਰ ਜ਼ਿਆਦਾ ਚੌਕਸ ਚੱਲ ਰਹੇ। ਇੱਥੇ ਸਾਰੇ ਜਗਰਾਤੇ ਹਲੇ ਚੱਲ ਰਹੇ ਨੇ ਬੋਸ, ਕੋਈ ਨਹੀਂ ਸੁੱਤਾ ਹੋਇਆ, ਰੇਟ ਸਾਰੇ ਡਬਲ ਤ੍ਰਿਪਲ ਮੰਗਦੇ ਪਏ। 1 ਤੇ 2 ਰੁਪੀਸ 5 ਲੱਖ ਲਗਾ ਦੀਏ, ਦੋਨੋਂ ਕਾਫੀ ਵੀ ਨਹੀਂ ਮਾਨ ਰਹੇ। ਸਾਢੇ 5 ਬੋਲੀ ਸਹੀ, ਸਾਢੇ 5 ਵੀ ਨਹੀਂ ਕਹਿ ਰਹੇ। ਫਿਰ ਮੇਰਾ ਖਿਆਲ ਚੱਲਨੇ ਆ, ਫਿਰ ਮੇਰਾ ਖਿਆਲ ਚਲਤੇ ਆ। ਅਨਲੋਡਿੰਗ ਹੋ ਰਹੀ ਹੈ, ਆ ਵਲੌਗ ਦਾ ਟਾਈਟਲ ਹੋਏਗਾ ਬੱਚੇ ਨੇ ਮੈਂ ਚੁੱਕ ਕੇ ਮਾਰਾ। ਅਨਲੋਡਿੰਗ ਦੇ ਸਾਹਮਣੇ ਬਿਲਕੁਲ ਖੜੇ ਆ, ਦੇਖ ਯਾਰ ਤੂੰ ਆਪਣਾ ਦੱਸ ਤੂੰ ਕਿੰਨੇ ਲੈਣੇ ਨੇ ਯਾਰ। ਵੀਡੀਓ ਬੰਦ ਕਰਕੇ ਹੁਣ ਪੈ ਹਟ ਗਏ ਤੇ ਨਹੀਂ ਤੋਂ ਆਪਣਾ ਮੋਏ ਮੋਏ ਹੋ ਜਾਣਾ ਥਾ। ਕਿੱਦੋਂ ਕੋਲ ਗਿਆ ਤਾਂ ਸਵੀਰ ਲੱਗੀ ਹੁੰਦੀ ਚੋਈ ਸ਼ਰਜੀਲ ਆ ਮਸ਼ੀ ਬੱਚੇ ਨੂੰ ਚੁੱਕ। ਇਹ ਜੋ ਵੀ ਅਨਲੋਡਿੰਗ ਹੋ ਰਹੀ ਸੀ ਡਾਲੇ ਚਾਚਾ ਜੀ, ਇਹਦੀ ਨੱਥ ਪਹਿਲੇ ਸਹੀ ਕਰੋ। ਨਹੀਂ ਮੈਨੇ ਪਕੜਾ ਹੋਇਆ। ਇਹ 2 ਬੱਚੇ ਆ ਜੀ, ਯਾਰ ਮੰਮੀ ਡੈਡੀ ਲੋਕ ਨਾ ਆਇਆ ਕਰੇ ਮੰਡੀ ਆ, ਸਾਰੇ ਰੇਟ ਖਰਾਬ ਕਰ ਦਿੱਤੇ। ਸੁਜੀਲ ਬਤਾਏ, ਸੁਜੀਲ ਬਤਾਓ, ਸੁਜੀਲ ਬਤਾਓ। ਇੱਕ ਬੱਚਾ ਯਾਰ ਸਾਨੂੰ ਪਸੰਦ ਆ ਗਿਆ, ਉਹ ਪਿੱਛੋਂ ਮੁੰਡੇ ਨੇ ਆ ਕੇ ਕਿਹਾ 2 ਪੈਂਟ ਦਾ ਦੇਣਾ। ਯਾਰ ਕਸਮੇ 2.70 ਉਹ ਆਪ ਮੰਗਦਾ ਪਿਆ, ਕਹਿੰਦਾ 2 ਪੈਂਟ ਦਾ ਦੇਣਾ। ਯਾਰ ਕੀ ਲੋਕ ਨੇ ਯਾਰ ਕਸਮੇ। ਬਸ ਚਲੇ ਨਹੀਂ ਕਹਿੰਦਾ। ਅੱਛਾ ਬਾਬਾ ਦੇਖੀ ਤੇਜ਼ ਹੋ ਗਈ ਆ, ਉਹ ਲੋਕ ਪਾਰੇ ਵੀ ਘੁੰਮਣਾ ਸ਼ੁਰੂ ਹੋ ਗਏ ਆ।
6 ਲੱਖ ਲਾਤਾ ਫੇਰ ਵੀ ਨਹੀਂ ਦੇ ਰਹੇ, ਜ਼ਾਲਮ ਹੋਏ ਪਏ ਨੇ ਸਾਰੇ। ਪੋਸ ਤੁਸੀਂ 6 ਲੱਖ ਰੁਪਇਆ ਗਿਆ ਅਭੀ ਤੋ ਹਾਲਾਤ ਕੋਈ ਨੀ ਹੈ, ਬੱਚੇ ਬੁੱਛੇ ਵਾਲੇ ਗੱਡੀ ਸਟਾਰਟ ਕਰੋ, ਏਸੀ ਸ਼ੇਸੀ ਓਨ ਕਰੋ। ਹਾਂਜੀ ਰੱਜ ਗਏ ਸ਼੍ਰੀ ਸਾਹਿਬ, ਇੱਕ ਹੁੰਦਾ ਨਾ ਥੱਕ ਗਏ, ਇੱਕ ਹੁੰਦਾ ਰੱਜ ਗਏ, ਅਸੀਂ ਰੱਜ ਗਏ ਹਾਂ ਭਾਅ ਜੀ। ਜੋ ਹਾਲਾਤ ਚੱਲ ਰਹੇ ਬਾਬਾ, ਇੱਕ ਹੋਰ ਜੋ ਆ ਰਹੀ ਹੈ ਲਾਟ, ਊਂਡ ਕੀ ਹੈ ਬੈਠੇ ਯਾਰ, ਕਸਮੇ ਮੰਮੀ ਡੈਡੀ ਬੱਚੋਂ ਨੇ ਰੇਟ ਖਰਾਬ ਕੀਤੇ ਹੋਏ। ਅੰਦਰ ਇੱਕ ਆਇਆ ਕਿ 2.65 ਪਾਗਲ ਦਾ ਪੁੱਤਰ ਬਾਬਾ, ਗਾਲ ਹੀ ਨਹੀਂ ਦੇਣੀ ਬਲੋਗ ਹੈ। ਅਭੀ ਹਮ ਘਰ ਜਾ ਰਹੇ ਹੈਂ, ਦੇਖਤੇ ਫਿਰ ਕਿਆ ਕਰਨਾ। ਵੈਸੇ ਅਭੀ ਮੰਡੀ ਵਲੌਗ ਕਾ ਐਂਡ ਕਰਤੇ ਹੈ, ਵਿਊਅਰਸ ਹਮਾਰੀ ਵੀਡੀਓ ਕੋ ਲਾਈਕ ਕਰੇ, ਹਮਾਰੇ ਚੈਨਲ ਕੋ ਸਬਸਕ੍ਰਾਈਬ ਕਰੇ, ਨੈਕਸਟ ਵੀਡੀਓ ਮੇਂ ਫਿਰ ਮਿਲੇਂਗੇ ਇਨਸ਼ਾਅੱਲਾ। ਅੱਲਾਹ ਹਾਫਿਜ਼। ਕਿਆ 9 ਵੱਜ ਗਏ, ਸਾਡਾ ਹੀ ਹੋ ਗਿਆ, 7:31 ਅੱਲਾਹ ਹਾਫਿਜ਼।